पर अपने बचाओ ना कि विजिलेंस तक झंडा ला दो मेरी गल सुनो एक मिनट चार दिन तुसीं बठिंडे वाला फड़िया क्यों नहीं पहले जी ओ अंदर जी ने ओ हुण अंदर होया नहीं तुसीं तां बैठे ने थोड़ा तां जे बैठे ने इत्थे केड़े इत्थे बैठे ने मैं दस देना केड़े बैठे बैठी ने जिन्ना दे गैंगस्टर नाम जुड़दे ने ओदा मतलब नाम जुड़दे गैंगस्टर ओदा मतलब चीफ मिनिस्टर विजिलेंस दी इनक्वायरी किसे चीज दी जांच करन नु किसे चीज दी जांच करन नु टाइम तां लगदा है मतलब फिर अपनी भी तैयारी ससोदिया तो बाद रखो फिर एक अद्धे अपने भी नाल ही कराओगे साहब जिन्हें पंजाब का एक भी पैसा खाधा है पैसे बारे कोई बंदा कहे मेरे हिसाब ना लई यही गल मैं समझ नहीं आती किसी ने नहीं किया कि कोई हिसाब ना लो असी ये बिल्कुल नहीं किया असी तो किया फिर अपना हिसाब तो फिर ਤੁਹਾਡੇ ਸਰਦਾਰੀ ਸਾਹਿਬ ਬਾਹਰ ਕਿਸ ਤਰ੍ਹਾਂ ਨੇ ਤੁਸੀਂ ਡ੍ਰੌਪ ਕੀਤਾ ਵਾਈ ਹੀ ਹੈਜ਼ ਨਾਟ ਬੀਨ ਪੁੱਟ ਇਨ ਬਾਜਵਾ ਜੀ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਬਾਜਵਾ ਜੀ ਚੇਅਰ ਨੋਟਿਸ ਕੀਤਾ ਜਾਵੇ ਫਿਰ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਡੀਐਮ ਸਾਹਿਬ ਸਰ ਇਹਨਾਂ ਨੂੰ ਕਿਉਂ ਨਹੀਂ ਅੰਦਰ ਖੜਿਆ ਜੀ ਜਿਹੜੇ ਇੱਥੇ ਬੈਠੇ ਸੀ ਫਰੰਟ ਰੋ ਵਾਲੇ ਹਾਂ ਡੇਢ ਸਾਲ ਪਹਿਲਾਂ ਕਿੱਥੇ ਨੇ ਨਹੀਂ ਉਹ ਕਿਤੇ ਵੀ ਹੋਣ ਕੈਪਟਨ ਮੰਦਰ ਕਿੱਥੇ ਆ ਸੁਨੀਲ ਜਾਖੜ ਕਿੱਥੇ ਆ ਉਹ ਪਹਿਲੀ ਵਾਰ ਗੁਰਦੀਪ ਕਾਂਗੜ ਕਿੱਥੇ ਆ ਬਲਵੀਰ ਸਿੱਧੂ ਕਿੱਥੇ ਆ ਨਹੀਂ ਉਹ ਸਾਨੂੰ ਪੁੱਛਦੇ ਹੋ ਮਨਪ੍ਰੀਤ ਬਾਦਲ ਕਿੱਥੇ ਆ ਮਨਪ੍ਰੀਤ ਬਾਦਲ ਕਿੱਥੇ ਹੈ ਨਹੀਂ ਨਹੀਂ ਤੁਹਾਡਾ ਭਰਾ ਫਤਿਹ ਜੰਗ ਬਾਜਵਾ ਕਿੱਥੇ ਹੈ ਉਹ ਕਿੱਥੇ ਹੋਏਗਾ ਉਹ ਕਿੱਥੇ ਸਕਦੇ ਨੇ ਉਹ ਤਾਂ ਉੱਧਰ ਚਲੇ ਗਏ ਆ ਇਹ ਸੁਰਜੇ ਵਾਲਾ ਕਹਿ ਰਹੇ ਸੀਗੇ ਬੰਗਲੌਰ ਚ ਕਿ ਜੇ ਪਾਰਟੀ ਸੱਤਾ ਬਦਲ ਗਈ ਇਸਕਾ ਮਤਲਬ ਇਹ ਨਹੀਂ ਹੈ ਕਿ ਬੀਜੇਪੀ ਵਾਲੇ ਬਚ ਜਾਣਗੇ ਇੱਥੇ ਅਸੀਂ ਇਹੀ ਗੱਲ ਕਹਿੰਦੇ ਆ ਜੇ ਸੱਤਾ ਬਦਲ ਗਈ ਸੱਤਾ ਚ ਨਹੀਂ ਰਹੇ ਦਾ ਮਤਲਬ ਇਹ ਨਹੀਂ ਕਿ ਬਚ ਜਾਓਗੇ ਚਾਹੇ ਬੀਜੇਪੀ ਚਲੇ ਜਾਓ ਚਾਹੇ ਬੀਜੇਪੀ ਚਲੇ ਜਾਓ ਜੇ ਪੰਜਾਬ ਦਾ ਪੈਸਾ ਖਾਦਾ ਅੰਦਰ ਹੋਵੋਗੇ ਮਾਨ ਸਾਹਿਬ ਕੋਈ ਨਹੀਂ ਤੁਸੀਂ ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ ਵਾਂਸ ਅਗੇਨ ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ ਅਸੀਂ ਇਹ ਕਹਿ ਰਿਹਾ ਫਿਰ ਤਿਆਰੀ ਰੱਖੋ ਇੱਥੇ ਵੀ ਕੰਮ ਆਰੰਭਿਆ ਗਿਆ ਡਟ ਕੇ ਇੱਥੇ ਵੀ ਕੰਮ ਆਰੰਭਿਆ ਗਿਆ ਜਿੱਦਣ ਅਸੀਂ ਤੁਹਾਨੂੰ ਦੱਸਣ ਤੇ ਆਏ ਤਾਂ ਤੁਹਾਡੇ ਕੋਲ ਸੁਣਿਆ ਨਹੀਂ ਜਾਣਾ ਤੇ ਭੜਕੀ ਰਿਹਾ ਕਰ ਲੋ ਸਾਡੇ ਤੇ ਜੋ ਕਰਨਾ ਠੀਕ ਹੈ ਨਾ ਗੱਲ ਮੁੱਕੀ ਪਰ ਗੱਲ ਮੁੱਕੀ ਪਰ ਇਹ ਗੱਲ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਰਾਜ ਇੱਕ ਮਿੰਟ ਤੁਹਾਡੇ ਜਿਹੜੇ ਜਨਰਲ ਸੈਕਟਰੀ ਰਾਹੁਲ ਗਾਂਧੀ ਉਹ ਬੜੇ ਵਧੀਆ ਤਰੀਕੇ ਨਾਲ ਸਵਾਲ ਉਠਾਉਂਦੇ ਨੇ ਅੰਡਾਨੀਆਂ ਦਾ ਮੋਦੀ ਨਾਲ ਰਿਸ਼ਤੇ ਬਾਰੇ ਆਵਾਜ਼ ਉਠਾਈ ਠੀਕ ਹੈ ਜੀ ਅਗਲੇ ਦਿਨ ਮੋਦੀ ਨੇ ਜਵਾਬ ਦਿੱਤਾ ਉਸ ਦਿਨ ਉਹ ਆਏ ਨਹੀਂ ਨੋ ਪ੍ਰੋਬਲਮ ਪਰ ਕੱਲ੍ਹ ਮੈਂ ਛੱਤੀਸਗੜ੍ਹ ਗਿਆ ਇਹ ਉਸ ਤੋਂ ਪਹਿਲਾਂ ਰਾਜਸਥਾਨ ਤੇ ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਅੰਡਾਨੀਆਂ ਨੂੰ ਤੁਸੀਂ ਮਾਇਨਾ ਦੇ ਰੱਖੀਆਂ ਨੇ ਤੇ ਵੈਸੇ ਕਾਂਗਰਸ ਪਾਰਟੀ ਨੇ ਤੁਸੀਂ ਠੇਕੇ ਦੇਤੇ ਉਹਨੂੰ ਦਿੱਲੀ ਕਾਂਗਰਸ ਪਾਰਟੀ ਅੰਡਾਨੀ ਨੂੰ ਦਿੱਲੀ ਦੇ ਵਿੱਚ ਅੰਡਾਨੀ ਨੂੰ ਮਾਇਨਾ ਦੇ ਰੱਖੀਆਂ ਛੱਤੀਸਗੜ੍ਹ ਤੇ ਰਾਜਸਥਾਨ ਚ ਵੈਸੇ ਬੁੱਧੋ ਤੁਸੀਂ ਤੁਹਾਡੇ ਅੰਡਾਨੀ ਦੇ ਠੇਕੇ ਨੇ ਦਿੱਲੀ ਸਾਰੇ ਬਹਿ ਜਾਓ ਟੱਕੇ ਰੋ ਇੱਥੇ ਵੀ ਟੱਕੇ ਰੋ ਕੋਈ ਨਾ ਕੋਈ ਟੱਕੇ ਰੋ ਇੱਥੇ ਵੀ ਕੁਝ ਨਿਕਲੂਗਾ ਟੱਕੇ ਰੋ ਚਲੋ ਤੁਸੀਂ ਕਰ ਲਓ ਜੀ ਮਾਨਾ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ ਸਾਡੇ ਧੱਬੇ ਨਹੀਂ ਹੈਗੇ ਤੁਹਾਡੇ ਕੋਲ ਧੱਬੇ ਨੇ ਇਹ ਧੱਬਾ ਇਸ ਗੱਲ ਨਹੀਂ ਕਿਉਂਕਿ ਕਮੀਜ਼ ਹੈ ਪਾਟਣ ਵਾਲੀ ਹੈ ਮਾਨਯੋ ਧੱਬਾ ਨਹੀਂ ਹੈ ਕਮੀਜ਼ ਹੀ ਪਾਟ ਜਾਣੀ ਧੱਬਾ ਕਿੱਥੇ ਰਹਿ ਜਾਣਾ ਤੁਸੀਂ ਆਪਾਂ ਛੱਡ ਲਈ ਹੈ ਚਲੋ ਬਾਜਵਾ ਜੀ ਚੇਅਰ ਨੂੰ ਡਿਸਕਸ ਕਰੋ ਚਲੋ ਗੱਲ ਆਪਾਂ ਸਿੱਧਾ ਇੱਧਰ ਨੂੰ ਕਰੀਏ ਜੀ ਗੱਲ ਚੇਅਰ ਨੂੰ ਡਿਸਕਸ ਕਰੋ ਅੱਛਾ ਚਲੋ ਇਹ ਕਰ ਲੈਨੇ ਆ ਹੁਣ ਇਹ ਦੱਸੋ ਹਾਂ ਤੁਹਾਡੇ ਜਿਹੜੇ ਆਪ ਦਾ ਉਹ ਤੁਹਾਡਾ ਹੈ ਉਹ ਇਹ ਅਰਵਿੰਦ ਕੇਜਰੀਵਾਲ ਸਾਹਿਬ ਉਹਨੇ ਗਰੰਟੀ ਦਿੱਤੀ ਕਿ 20,000 ਕਰੋੜ ਰੁਪਈਆ ਮੈਂ ਤੁਹਾਨੂੰ ਰੇਤ ਚੋਂ ਇਕੱਠਾ ਕਰਕੇ ਦਿਉਂ ਹਰ ਸਾਲ ਦਾ ਕਿੰਨੇ ਹੋਏ ਨੇ 20,000 ਮਾਫੀਏ ਫੜੇ ਨੇ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਉਹ ਤਾਂ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਜਿਹੜੇ ਚਹੇਤੇ ਨੇ ਇੱਥੇ ਬੈਠੇ ਨੇ ਥੋੜਾ ਮੂੰਹ ਪਰਾ ਕਰ ਲੈਂਦੇ ਉਦੋਂ ਜਦੋਂ ਇਹ ਗੱਲ ਹੁੰਦੀ ਹੈ ਸਾਰੇ ਹੈਗੇ ਨੇ ਕੋਈ ਗੱਲ ਸਾਰੇ ਹੈਗੇ ਨੇ ਮੈਂ ਕਿਹਾ ਜੀ ਚਿੱਠੇ ਐਡੇ ਨੇ ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨ ਸਾਹਿਬ ਚਿੱਠੇ ਜਨਾਬ ਤੁਸੀਂ ਗੱਲ ਕਰਦੇ ਫੱਬਦੇ ਹੋ ਉਹ ਪਬਲਿਕ ਮਾਈਨਾ ਜਿਹੜੀਆਂ ਪਬਲਿਕ ਮਾਈਨਾ ਸੀ ਚਲਾਈਆਂ ਨੇ ਜਿਹੜੀਆਂ ਪਬਲਿਕ ਮਾਈਨਾ 5.5 ਰੁਪਏ ਉਹਦੇ ਅਫਸੋਸ ਕਿਉਂ ਡਾਲੀਆਂ ਉਹ ਪਹਿਲਾਂ ਕਿਉਂ ਨਹੀਂ ਚਲਾਈਆਂ ਦੇ ਘਰ ਅਫਸੋਸ ਜਿਹੜੀਆਂ ਪਬਲਿਕ ਮਾਈਨਾ ਸੀ ਚਲਾਈਆਂ ਜਿਹੜੀਆਂ ਪਬਲਿਕ ਮਾਈਨਾ ਬਾਜਵਾ ਸਾਹਿਬ ਸੁਣੋ ਬਾਜਵਾ ਸਾਹਿਬ ਜਿਹੜੀਆਂ ਪਬਲਿਕ ਮਾਈਨਾ ਸੀ ਚਲਾਤੀਆਂ 5.5 ਫੁੱਟ ਵਾਲੀਆਂ ਪਹਿਲਾਂ ਕਿਉਂ ਨਹੀਂ ਚਲਾਈਆਂ ਹੁਣ 9.5 ਨੂੰ ਚਲਾਈਆਂ ਤੁਸੀਂ ਨਹੀਂ 5.5 ਰੁਪਏ ਫੁੱਟ ਉੱਥੋਂ ਮਿਲਦਾ
भगवंत मान गाला कढ़ने टाइम मिल गया G20 कैंसल हो गया करो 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 थोड़े एमपी ने प्रेस कॉन्फ्रेंस करती मैनू गाला कढ़ने दी इन्नी काली कादी हुंदी है कागज पत्र भी देख ले अच्छा गल सुनो अज सुखपाल सिंह खरे ने आप दी गल कीती है सीचेवाल दी गल कीती दो जवाब लोगे एक्शन उन्होंने कहता जी मित्तल ते ते लवली वाले इन्हां दी गल दा कोई जवाब अच्छा इन्हां दी गल दा जवाब दी गल ने कल भी ट्वीट कर दिया पाकिस्तान नु आए ट्वीटो ट्वीटी खेलते हैं नहीं ये पाकिस्तान नु आए नहीं नहीं इन्हां दी गल दा कोई जवाब ए कोई गल दा जवाब कोई पता नहीं की कह रहे बोले ए तो कदे किथे जाए होंदे कदे किथे जाए होंदे इन्हां दी गल दा जवाब ए इन्हां नु टाइम मिल जाए तो तुर जांदे ने हटाओ सर इन्हां नु स्पीकर साहब टाइम पूरा हो गया।